हेलो दोस्तों, मेरे मित्रों, सत श्री अकाल, नमस्ते, वेलकम बैक टू दमन फनी वीडियोज़ यूट्यूब चैनल। तो दोस्तों, मैं होप करता तुसी सारे वधिया होवोगे, तो मैं भी वधिया जी। तो अज है संडे, संडे ने तुहानू पता ही थोड़ा डलो मटोल चलता है काम। तो उठ तो मैं गया 7:00 बजे, अज लेट उठा। फिर तो बापू जी ने आवाज़ मारी कि भाई काम है, तो काम कुम कराया सवेरे सवेरे, और कणक की पेटी जी होंगी है उसको धोया, फिर उसको साफ सुफ की। तो अब फ्री हो वहाँ से, तो अब सोचा कि भाई कुछ खा ही आता हूँ घर से, तो सोचा कि कचौरी खाने चलते हैं। मैं चल व्लॉग भी कर देते हैं स्टार्ट। नहाया तो है नहीं मैं आज, अब आके नहाएंगे, पहले जाएंगे कचौरी खाने। तो मतलब अच्छा नेचर होता है, हवा भी लेनी चाहिए सुबह सुबह की इंसान को, फ्रेश एयर लेनी चाहिए। तो मैं आ गया ऊपर छत पे, तो मौसम भी अच्छा हो रहा है। देखो दिखाऊंगा आपको, देखो बादल, पेड़, ये मैंने भी उगा रखे हैं पेड़ थोड़े बहुत। ये बेचारा सूख गया था, और जैसे ही गर्मी आई ना अपने आप ही आ गए इस पे पत्ते। पर इस पे यार वो गुडल का पेड़ बोलते हैं इसको, फूल आते हैं इस पे मस्त मस्त रेड कलर के, पर इस पे अभी तक तो आए नहीं, छोटा सा आते थे फिर वो। और ये तो अपने आप ही उग जाते हैं बेचारे। देखिए इसकी पत्तियाँ आएंगी, अब सर्दियों में चली गई थी, अब आएंगी गर्मियों में, छुट्टी ही चली गई थी नानी के, ठीक है, मैंने भी नानी के छुट्टियाँ जानी है इस पत्ती, इस पेड़ की पत्तियों ने। मैं चलो भाई तुम आओ गर्मियों में आ जाना, तो बस अब आने वाली हैं, ख़त्म होने वाली हैं इनकी छुट्टियाँ। अब मैं जाता हूँ कचौरी खाने, ठीक है, फिर उठते हैं। उस साइड के भी बादल मस्त हो रहे भाई। तो दोस्तों मैं निकल चुका हूँ अपनी स्प्लेंडर आने पे, क्योंकि स्प्लेंडर बाहर ही खड़ी थी, तो अभी मैं पहुँचने वाला हूँ कचौरी वाले के, ठीक है। देखो ये हाई स्कूल, हाई स्कूल में आज रौनक लग रही है, देखते हैं जाके क्या रौनक है। अरे यार कचौरी वाला ही नहीं लग रहा आज तो, शिट में, चलो हाई स्कूल चलते हैं अंदर, दिखाता हूँ आपको। दोस्तों आज कई दिन बाद ही देख रहा हूँ मैं इनको भी क्रिकेट खेलते, नहीं तो पहले इतनी भीड़ रहती थी यहाँ पे, पिच की जगह नहीं मिलती थी हमें जब हम गल्ला करते। ये देखो वो बच्चे खेल रहे हैं सारे, करते पिच की जगह नहीं मिलती थी, लड़ लड़के सुबह 5 बजे आते थे पिच रोकने के लिए। सच्ची बात बता रहा हूँ मैं आपको, सुबह 5 बजे आते थे हम पहले, और फिर 6:30 स्टार्ट करते थे खेलना, हम पिच रोकने आते थे कि भाई पिच रोकनी है। तो अब तो जैसे जैसे समय जाता जा रहा है वैसे वैसे कहाँ खेल रह गए, अब कुछ नहीं है, बस सब बनावटी चीज़ें बन गई। तो अब मैं कचौरी के लिए आया था, कचौरी वाला ही नहीं है, क्या करें, इतनी गंदी किस्मत है तो। और इन्हें अब देखते हैं और कुछ पक के आते हैं, ठीक है दोस्तों। तो दोस्तों मैं थोड़ी एडिटिंग करे था, तो फिर बाहर बैल बजाई सामने वाले ने, मतलब उधर जो रहते हैं डेयरी वाले, तो फिर मैं गया बाहर, तो वो कर दे कि भाई बोड़ी ले जाओ, बोड़ी समझ गए दोस्तों, जो खीस होती है वो। तो दोस्तों मैं ले आया घर पे, एक डोलू उडोल के अच्छी लगती है, बहुत फेवरेट है मेरी, तो खाएंगे अपन, अब मम्मी बनाएंगे फिर अपन खाएंगे, ठीक है दोस्तों। अभी मैं नहाया नहीं, नहा के फिर मिलता हूँ, ठीक है। तो दोस्तों मैं अभी कुछ काम कर रहा था, तो मुझे अभी खबर मिली कि अपना लीजेंड भाई वापस आ चुका है, तो मुझे बहुत खुशी हुई और रोना भी आया अभी, सच्ची कह रहा हूँ, मजाक नहीं कर रहा। सिद्धू मूसेवाला के यहाँ छोटा भाई हुआ है, तो मैं तो बहुत तगड़ा फ़ैन हूँ स्टार्टिंग से ही, ठीक है, तो मुझे बहुत खुशी हुई, लिटरली मुझे रोना भी आ गया था अभी थोड़ी देर पहले, तो इमोशनली खुशी हो रही थी मुझे। तो दोस्तों मैं तो तेजस चल रहा झाकी देख, तो शाम बाबे की झाकी चाहिए है, मेरा तेज चल, सत श्रीकाल कर दे, सत श्रीकाल कर दे, नहीं कर दे, टुर गई है झाकी, सारे आए दिन देख देख के देखने पा भी। दोस्तों जाके तो चली गई, देखो वो जा रही, कोई नहीं वापिस चल जाते हम, तो चलिए वापिस बाबू, झाके टल गई है, जंतू लेट हो गया पा, चलो कोई नहीं घर चले जाते हम तो वापिस, ठीक है। तो दोस्तों जो समय की घड़ी का हम वेट कर रहे थे वो आ चुके हैं, वो समय था कि हम तैयार होके आपको दिखाएं। अच्छा टाइम हो गया है 3:30 आई थिंक, ठीक है, क्योंकि मैं सो गया बिच जी, क्योंकि दिन थोड़े ऐसे ही चले देने सुस्ती सुस्ती वाले, ठीक है।
ਤੇ ਤਾਂ ਕਰਕੇ ਮੈਂ ਸੋ ਗਿਆ ਸੀਗਾ ਤੇ ਗੁਰਵੰਸ਼ ਬਾਈ ਜੀ ਵੀ ਆ ਗਏ। ਮੈਂ ਗੁਰਵੰਸ਼ ਬਾਈ ਜੀ ਨੂੰ ਫੋਨ ਕਰਕੇ ਬੁਲਾ ਲਿਆ ਤੇ ਗੁਰਵੰਸ਼ ਬਾਈ ਜੀ ਵੀ ਆ ਗਏ। ਘੰਟਾ ਡੇਢ ਹੋ ਗਿਆ ਵਿਚਾਰੇ ਨੂੰ ਆਇਆ ਤੇ ਮੈਂ ਤਾਂ ਨਹਾ ਕੇ ਨਿਕਲਿਆ। ਜਦੋਂ ਆਇਆ ਤੇ ਤੁਹਾਨੂੰ ਮਿਲਵਾਉਂਦੇ ਹਾਂ ਗੁਰਵੰਸ਼ ਜੀ ਨਾਲ। ਉਹ ਦੇਖੋ ਇਹ ਨੇ ਆਪਣੇ ਗੁਰਵੰਸ਼ ਬਾਈ ਇੰਡੀਅਨ ਆਰਮੀ, ਠੀਕ ਹੈ, ਇਹਨਾਂ ਦਾ ਸਿਲੈਕਸ਼ਨ ਹੋ ਗਿਆ ਇੰਡੀਅਨ ਆਰਮੀ 'ਚ। ਤੇ ਹੁਣ ਆਪਾਂ ਜਾਵਾਂਗੇ ਰੀਲਸ ਬਣਾਉਣ। ਰੀਲਸ ਬੋਲੋ ਬਈ ਮੇਰੇ ਮਿੱਤਰੋ, ਪਿਆਰੇ ਹੋ, ਸੱਜਣੋ, ਆਪਾਂ ਨਿਕਲ ਚੁੱਕੇ ਹਾਂ ਕਹਾਂ ਪੇ ਸਟੇਟ ਡੈਮ ਦੀ ਸਾਈਡ ਪਹੁੰਚ ਵੀ ਚੁੱਕੇ ਹਾਂ ਆਪਾਂ ਸਟੇਡੀਅਮ। ਪਰ ਦੂਸਰੇ ਗੇਟ 'ਤੇ ਜਾਣਾ ਪਵੇਗਾ, ਮੈਨੂੰ ਜਾ ਕੇ ਰੀਲਸ ਬਣਾਉਂਦੇ ਹਾਂ ਅਤੇ ਦਿਖਾਉਂਦੇ ਹਾਂ। ਸਾਰ ਚੰਦੀ ਵੋਟੀ ਲੈ ਤੂੰ ਇੰਡੀ ਕਰ ਸਕਾ, ਇਮੀਗ੍ਰੇਟ ਵੀ ਆ ਗਿਆ ਜੀ, ਮੇਰੀ ਮਜਬੂਰੀ, ਮੈਨੂੰ ਅੱਗੇ ਕਿਹਾ ਹੋਏ ਭੁੱਲ ਗਿਆ ਮੈਂ ਤਾਂ। ਇਹ ਜੀ ਸਾਗਰ ਦੀ ਵੋਟੀ ਹੈ, ਇਹ ਜੀ ਸਾਗਰ ਦੀ ਵੋਟੀ, ਦੂਰ ਆ ਅਤੇ ਓਏ ਉਹ ਗਾਣਾ ਨਹੀਂ ਚੱਲਿਆ, ਮੋਟੀ ਚਾ ਮੋਟੀ ਚੈਨ ਮੋਟਾ ਪੈਸਾ। ਨਹੀਂ ਮੈਨੂੰ ਇਹ ਕੋਈ ਦੱਸੇ ਮੋਟਾ ਪੈਸਾ ਕਿਹੜਾ ਹੁੰਦਾ, ਉਹਨੂੰ ਖਾਣਾ ਪਿਆਉਣਾ ਪੈਂਦਾ ਕਿ ਪੈਸੇ ਨੂੰ ਜਿਹੜਾ ਮੋਟਾ ਹੋ ਜਾਂਦਾ। ਇਹ ਤੁਸੀਂ ਮੈਨੂੰ ਖੁਦ ਦੱਸੋ ਜੀ, ਆਹ ਤਾਂ ਕੋਈ ਗੱਲ ਨਹੀਂ ਬਣੀ। ਸਟੇਡੀਅਮ ਦਾ ਗੇਟ ਬੰਦ ਹੈ ਮੇਰੇ ਵੀਰੋ, ਸਟੇਡੀਅਮ ਦਾ ਗੇਟ ਬੰਦ ਹੈ। ਦੇਖੋ ਸਟੇਡੀਅਮ ਪੁੱਜਿਆ, ਡਰਾਤੇ ਉਹ ਆ ਤਾਂ ਬਹੁਤ ਵੱਡਾ ਤਾਲਾ ਲੱਗਿਆ ਹੈ, ਫਿਰ ਕੀ ਕਰੀਏ ਸਟੇਡੀਅਮ ਹੈ। ਦੇਖੋ ਜੀ ਵੀਰ ਜੀ ਕੀ ਕਰੀਏ। ਅਤੇ ਦੋਸਤੋ ਇੱਕ ਰੀਲ ਬਣਾ ਲਈ ਆਪਾਂ ਅਤੇ ਹੁਣ ਚੱਲੇ ਹਾਂ। ਦੇਖੋ ਜੀ ਫੌਜੀ ਸਾਹਿਬ, ਫੌਜੀ ਸਾਹਿਬ ਨਿਕਲ ਗਏ ਤਾਂ ਹੁਣ ਆਪਾਂ ਵੀ ਨਿਕਲਾਂਗੇ। ਅਤੇ ਜੀ ਮਿਸ਼ਨ ਸਕਸੈਸਫੁਲ ਹੋ ਗਿਆ, ਆਪਾਂ ਨਿਕਲ ਚੁੱਕੇ ਹਾਂ। ਅਤੇ ਅਬ ਦੋਸਤੋ ਇੱਕ ਰੀਲ ਤੋਂ ਬਣਾ ਚੁੱਕੇ ਹਾਂ ਆਪਾਂ, ਦੂਸਰੀ ਜਗ੍ਹਾ ਚੇਂਜ ਕਰਕੇ ਦੂਸਰੀ ਰੀਲ ਬਣਾਏਂਗੇ। ਇੱਕ ਦੋ ਫੋਟੋ ਵੀ ਖਿੱਚੀ ਹੈ ਗੁਰਵੰਸ਼ ਜੀ ਨੇ, ਬਣਾਤੇ ਹੈ ਇੱਕ ਰੀਲ ਹੋਰ। ਯਹਾਂ ਪੇ ਜਿਮ ਹੋਤੀ ਥੀ, ਹੈ ਤੋ ਅਬ ਵੀ, ਪਰ ਬੰਦ ਹੈ। ਗੇਟ ਖੁੱਲ੍ਹਾ ਹੋਵੇ ਨਾ, ਬੰਦ ਹੈ, ਜਿਮ ਕਰਾ ਕਰਤੇ ਪਹਿਲੇ। ਗੁਰਵੰਸ਼ ਸਿੰਘ ਚੁੱਕ ਕੇ ਦਿਖਾ ਦੇ ਟਾਇਰ, ਬਣ ਜਾ ਚੁੱਕ ਦੇ ਕੈਂਜ ਆਦਰ ਚੱਕ ਦੇ ਇੰਜ ਤਾਂ ਕੋਈ ਨਿਆਣਾ ਹੀ ਚੱਕਦੇ ਇੰਜ ਤਾਂ। ਮੈਂ ਚੱਕ ਕੇ ਦੇਖਾਂ, ਦੇਖਦੇ ਹਾਂ ਦੋਸਤ ਰਾਈ ਕਰਤੇ ਹੈ, ਇਹ ਟਾਇਰ ਉਠਾਇਆ ਜਾਏਗਾ ਜਾਂ ਨਹੀਂ ਉਠਾਇਆ ਜਾਏਗਾ। ਦੋਸਤੋ ਅੱਜ ਜ਼ੋਰ ਰੱਖਿਆ ਜਾਏਗਾ ਕਿ ਟਾਇਰ ਉਠਾ ਸਕਦੇ ਹਾਂ, ਪਰ ਉਹ ਬੜਾ ਭਾਰੀ ਹੈ ਸਾਲ, ਨਹੀਂ ਚੱਕਣ ਹੁੰਦਾ। ਆਈ ਵਿਲ ਟਰਾਈ, ਇੰਗਲਿਸ਼ ਨਹੀਂ ਕੀਤੀ ਮੇਰੀ, ਠੀਕ ਹੈ, ਇੰਗਲਿਸ਼ ਨਹੀਂ ਆਤੀ ਜਦੋਂ ਇਹਦੇ ਚੱਕਣ ਦਾ ਕੈਂਜ ਚੱਕਦਾ। ਚੱਕਰ ਹੁੰਦਾ ਬਈ ਦੋਸਤੋ, ਨਹੀਂ ਉਠਾਇਆ ਜਾਂਦਾ, ਗਰੀਬ ਨਹੀਂ ਬਣ ਰਹੀ ਦੋਸਤ, ਬੈਠ ਤਾ ਹੂੰ, ਠੀਕ ਹੈ। ਇਹ ਦੇਖੋ ਆਪਣੇ ਬੈਠ ਗਏ ਹੈ, ਚਲਾਈ ਚਲੋ ਤੇਜ਼ ਨਾ ਮਾਰਦੀ ਓਏ, ਦੇਖੋ ਚੜ੍ਹਾ ਜਾਂਦਾ ਕਿ ਨਹੀਂ, ਕਿਹੜੇ ਨੂੰ ਚੜ੍ਹਾ, ਉਹ ਵਾਲੇ ਤੇ, ਉਹ ਵਾਲੇ ਦਾ ਤੇ ਵਾਲੇ ਦਾ ਚੜ੍ਹਨਾ, ਉਹ ਵਾਲੇ ਤੇ ਚੜ੍ਹਨ ਜੇ ਤੇ ਚੜ੍ਹਨ ਨਹੀਂ ਪਹਾੜ ਇਹਦੇ ਤੇ, ਠੀਕ ਹੈ ਦੋਸਤੋ, ਤਿਆਰ ਆਪਣ ਦੇਖੀ ਕਹਿੰਦੇ ਕੋਈ ਸੱਪ ਸੁੱਪ ਹੋਏ ਦੋਸਤੋ, ਹੁਣ ਕੈਮਰਾ ਮੈਨ ਲਈ ਆ ਸ਼ਰਮਾ ਤੇ ਥੋੜੇ ਜਿਹੇ ਦੇਖੀ ਕਹਿੰਦੇ ਪੇੜ ਨਾ ਟੁੱਟ ਜੇ। ਦੇਖੋ ਜੀ ਆਪਾਂ ਹੋਰ ਉੱਪਰ ਆ ਗਏ, ਹੋਰ ਉੱਪਰ ਜਾ, ਹੋਰ ਉੱਪਰ ਪੇੜ ਦੀ ਇੱਕ ਵਾਰ ਹਾਈਟ ਦਿਖਾ ਦੇ, ਇੱਕ ਵਾਰ ਹਾਈਟ ਵਿੱਚੋਂ। ਤੋ ਦੋਸਤੋ ਦੇਖੋ ਮੈਂ ਆਪਕੀ ਦੁਆਓ ਸੇ ਉਤਰ ਗਿਆ ਹੂੰ, ਅਗਰ ਆਪਕੀ ਦੁਆ ਨਹੀਂ ਹੋਤੀ ਤੋ ਮੈਂ ਕੂਦ ਜਾਤਾ ਦੋਸਤੋ, ਇਸ ਸਾਈਡ ਸੇ ਉਤਰਤਾ ਹੂੰ ਦੋਸਤੋ। ਓਏ ਤੋ ਦੋਸਤੋ ਆਪਕੇ ਬੀਚ ਮੈਂ ਪਹੁੰਚ ਚੁੱਕਾ ਹੂੰ, ਠੀਕ ਹੈ ਦੋਸਤੋ। ਤੋ ਆਪਣ ਆਪਕੋ ਮਿਲਤੇ ਹੈ ਰੀਲਸ ਮੇਂ, ਰੀਲਸ ਬਣਾਏਂਗੇ ਅਭੀ ਆਪਣ, ਫਿਰ ਮਿਲਤੇ ਆਪਕੋ, ਓਕੇ ਬਾਏ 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 ਬਾਏ। ਦੋਸਤੋ ਆਪਾਂ ਬਣਾ ਲਈਏ ਰੀਲ, ਤੇ ਦੇਖੋ ਤੁਹਾਨੂੰ ਸਾਡੇ ਮੁਹੱਲੇ ਦੇ ਛਕੁੰਦਰ ਦਿਖਾਉਂਦੇ ਹਾਂ। ਇੱਧਰ ਆ ਛਕੁੰਦਰ, ਇੱਧਰ ਇਹਦੇ ਝੜੇ ਦੇਈ ਦਿਖਾ ਕੇ ਦੇਖੇ ਦੇਈ, ਹੈ ਕੀ ਨਾਮ ਹੈ ਤੇਰਾ, ਨਾਮ ਦੱਸ ਪਹਿਲਾਂ। ਹਰਵੀਰ ਸਿੰਘ, ਕੀ ਕਰਨ ਆਈ ਇੱਥੇ,
ਘੁੰਮਣ ਘੁੰਮ ਲਈ ਕੀ ਖੇਡੇ ਅੱਜ ਫੁੱਟਬਾਲ ਚਲ ਵਧੀਆ ਗੱਲ ਹੈ ਚਲ ਠੀਕ ਹੈ ਬਾਏ ਕਰਦੇ ਜੀ ਇਹ ਸੀਨ ਦੇਖੇ ਤੁਸੀਂ ਅੱਜ ਮਤਲਬ ਔਨ ਦਾ ਸਪੋਰਟ ਕੰਟੈਂਟ ਬਣਾਇਆ ਸੀ ਹੈ ਨਾ ਬਾਈ ਔਨ ਦਾ ਸਪੋਰਟ ਮਤਲਬ ਅਸੀਂ ਗੱਲ ਕਰੇ ਦੇ ਹਾਂ ਮਤਲਬ ਮਿੰਟਾਂ 'ਚ ਦਿਮਾਗ 'ਚ ਆ ਗਿਆ ਮੈਂ ਕਿਹਾ ਗੁਰਵੰਸ਼ ਇਹ ਰੀਲ ਬਣਾਉਂਦੇ ਹਾਂ ਅਤੇ ਤੁਸੀਂ ਦੱਸਿਓ ਕੈਸੀ ਲੱਗੀ ਤੁਹਾਨੂੰ ਰੀਲ ਠੀਕ ਆ ਆਪਾਂ ਯੂਟਿਊਬ ਸ਼ੋਰਟ ਵੀ ਪਾਵਾਂਗੇ ਅਗਰ ਸ਼ੋਰਟ ਸ਼ੋਰਟਸ ਨਹੀਂ ਡਾਲੇਂਗੇ ਤਾਂ ਆਪਾਂ ਉਸ ਪੇ ਇੰਸਟਾ 'ਤੇ ਰੀਲ ਤੋਂ ਡਾਲੇਂਗੇ ਅਤੇ ਠੀਕ ਹੈ ਜੀ ਯੂਟਿਊਬ 'ਤੇ ਅਰੇ ਕੀ ਫਾਂਸੀ ਦੇ ਰੱਖੀ ਹੈ ਗਲੇ ਨੂੰ ਨੀਚੇ ਕਰ ਲੈਣ ਨੂੰ ਫਾਂਸੀ ਦੇ ਹੀ ਰੱਖੇਗਾ ਜੀ ਜਿੰਮੇ ਜਾਏਗਾ ਜੱਬੀ ਤਾਂ ਕੋਈ ਨਹੀਂ ਤਾਂ ਫਿਰ ਦੇਖਣਾ ਪੱਕਾ ਦੇਖਣਾ ਆਪ ਔਰ ਬਤਾਉਣਾ ਕਮੈਂਟ ਕਰਕੇ ਜ਼ਰੂਰ ਕਿ ਕੈਸੀ ਲੱਗੀ ਆਪਣੀ ਰੀਲ ਤਾਂ ਆਪਕੋ ਦਿਖਾ ਦੋਸਤੋ ਹੁਣ ਆਪਾਂ ਖੇਡਾਂਗੇ ਫੁੱਟਬਾਲ ਇਹ ਦੇਖੋ ਤੁਹਾਨੂੰ ਨਿਆਣੇ ਦੇ ਸਟੰਟ ਦਿਖਾਉਂਦੇ ਹਾਂ ਚੱਲ ਓਏ ਇਹ ਦੇਖੋ ਯੇ ਓ ਬੇਟੇ ਓ ਬੇਟੇ ਗੇਰ ਗੂਰ ਨਿਕਲੇ ਪਏ ਨੇ ਚੱਲ ਫੁੱਟਬਾਲ ਖੇਡਦੇ ਹਾਂ ਓ ਤੇਰੀ ਦੋਸਤੋ ਆਪਾਂ ਖੇਡ ਰਹੇ ਫੁੱਟਬਾਲ ਆਪਨੇ ਤਾਂ ਕੋਈ ਦੇਖੀ ਨਹੀਂ ਹੋਈ ਚੱਲ ਓਏ ਦੇਖੋ ਜੀ ਕੋਚ ਸਾਹਿਬ ਮਾਰਨਗੇ ਬੋਲ ਨੂੰ ਉਹ ਤੇਰਾ ਭੜਾ ਹੋ ਜੇ ਆ ਤੂੰ ਕੋਚ ਸਾਹਿਬ ਇਹ ਤੂੰ ਕੋਚ ਸਾਹਿਬ ਪਾਸ ਕਰ ਸੱਟ ਦੇ ਦੇਖੋ ਜੀ ਜੋਤ ਬਾਈ ਜੀ ਨਿਆਣੇ ਨੂੰ ਮਾਰ ਦੇਣਾ ਤੇ ਦੇਖੋ ਜੀ ਜੋਤ ਨਿਆਣੇ ਨੂੰ ਮਾਰ ਦੇਣਾ ਓਏ ਫੁੱਟਬਾਲ ਤੇ ਮਿਲੀ ਨਹੀਂ ਫੁੱਟਬਾਲ ਨਾਲ ਨਹੀਂ ਖੇਡਾਂਗੇ ਕਿਉਂ ਗਿਆ ਕਿਉਂ ਗਿਆ ਉਹ ਤੀਰੇ ਕਿਹੜਾ ਹੀ ਉਹ ਚੱਕਾ ਇੰਨੀ ਦੂਰ ਨਹੀਂ ਪਹੁੰਚਾਣੀ ਹੁੰਦੀ ਦਮਨ ਟੀਮ ਬਟੇਂਗੇ ਤੇ ਦੋਸਤੋ ਅਬ ਆਪਾਂ ਖੇਲ ਰਹੇ ਹਾਂ ਕ੍ਰਿਕਟ ਫੁੱਟਬਾਲ ਕੇ ਬਾਅਦ ਖੇਲ ਰਹੇ ਹਾਂ ਕ੍ਰਿਕਟ ਤੋ ਦਿਖਾਤਾ ਹਾਂ ਕੁੜੀਆਂ ਵੀ ਇੰਨੇ ਨੱਟ ਨਹੀਂ ਕਰਦੇ ਜਿੰਨੇ ਤੂੰ ਕਰਦੇ ਮੈਂ ਵੀਡੀਓ ਬਣਾ ਰਿਹਾ ਤਾਂ ਤੂੰ ਕਹਿਤਾ ਬਾਈ ਵੀਡੀਓ ਮਤ ਬਣਾ ਹਾਂ ਬਈ ਦੇਖੋ ਅੱਜ ਕੇ ਹਮਾਰੇ ਵਿਜੇਤਾ ਹੈ ਜੋ ਬਾਹਰ ਸੇ ਆਏ ਹੈ ਹਮਾਰੇ ਚੰਡੀਗੜ੍ਹ ਕੀ ਟੀਮ ਆਈ ਹੋਈ ਹੈ ਜੋਤ ਸੁਰਲੀ ਕੀ ਇਹ ਸੁਰਲੀ ਜੋਤ ਸੁਰਲੀ ਇਹ ਹਮਾਰੇ ਬੋਲਰ ਸਾਹਿਬ ਜੋਤ ਸੁਰਲੀ ਇਹਨਾਂ ਦਾ ਨਾਮ ਸੁਰਲੀ ਨਾਮ ਹੈ ਸੁਰਲੀ ਬੋਲਰ ਇਹ ਚੰਡੀਗੜ੍ਹ ਕੀ ਟੀਮ ਹੈ ਇਹ ਚੰਡੀਗੜ੍ਹ ਸੇ ਆਏ ਹੋਏ ਹੈ ਇਨਕੀ ਬਾਈਕ ਬਾਹਰ ਖੜੀ ਹੋਈ ਹੈ ਸੋ ਦੋਸਤੋ ਮੈਂ ਆ ਚੁੱਕਾ ਹੂੰ ਘਰ ਪੇ ਸਟੇਡੀਅਮ ਸੇ ਤੋ ਆਜ ਕਾ ਵਲੋਗ ਅਪਨ ਕਰਤੇ ਹੈ ਯੇ ਪੇ ਖਤਮ ਸੋ ਹੋਪ ਕਰਤਾ ਹੂੰ ਆਪਨੇ ਇੰਜੋਏ ਕੀਆ ਹੋਗਾ ਔਰ ਆਪਣੇ ਚੈਨਲ ਕੋ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਕੋ ਜ਼ਰੂਰ ਪ੍ਰੈਸ ਕਰ ਲੈਣਾ ਤਾਂ ਕਿ ਨੈਕਸਟ ਵਲੋਗ ਕੀ ਜੋ ਵੀ ਨੈਕਸਟ ਅਪਡੇਟ ਰਹੇਗੀ ਆਪਣੀ ਉਸ ਕਾ ਨੋਟੀਫਿਕੇਸ਼ਨ ਆਪਕੇ ਪਾਸ ਆ ਸਕੇ ਔਰ ਆਪ ਆਪਣੇ ਵਲੋਗ ਕੋ ਇੰਜੋਏ ਕਰੋ ਸੋ ਕਮੈਂਟ ਕਰਕੇ ਜ਼ਰੂਰ ਬਤਾਉਣਾ ਆਪਕੋ ਵਲੋਗ ਕੈਸਾ ਲਗਾ ਅੱਜ ਵਾਲਾ ਸੰਡੇ ਕਾ ਠੀਕ ਹੈ ਦੋਸਤੋ ਓਕੇ ਟੇਕ ਕੇਅਰ ਗੁੱਡ ਨਾਈਟ ਬਾਏ ਬਾਏ ਦੋਸਤੋ